सब्सक्राइब करो पंजाबी रील टीवी। ट्रेलवी नप दो। नप दो। शुरू से तो। हेलो जी, माय नेम इज अनवीर सिंह एंड शी इज दिलप्रीत कौर। सत श्री अकाल। गाइज आज आप राणा एजाज की एक होर वीडियो देखा एंड स्पैशली रिक्वेस्ट आई है कि दिलप्रीत नू नाल बिठा के वीडियो देखियो। तो उन्होंने कमेंट आया कि वह कहें काफ़ी सारे लोगों का एक्चुअली कहने का नहीं कहते राणा एजाज भाजी की वीडियो असं वैसे तो वेख लें पर जो थोड़े नाल वेखन का मजा आता भी जो तुम हसते हैं वेख के तो सूँ होर मज़ा आता। तो मैं क्या बात है फिर क्यों ना वेखी जाए अच राणा एजाज भाजी की मिस्त्री पार्ट टू आप पहले देखा हो जगह का रौला चलता है हाँ जी वो जेड़ा साड़ा रौला चलन दिया सी घर दा और जेड़ा मकान बनाउणा सी मेरे कोलो हाँ जी हाँ जी हाँ जी मैं चेता करा दिंदा पुत ते जवान है ना कहंदे ना जब जवाना दे चेते भी कमजोर हो जांदे हाँ जी हाँ की बढ़िया भाई फिर हाँ काल कीती हो मैनू भाई को मकान बनाउणा पस्ताना रखिये या कोई रस्से रखिये तेरा मकान बनाने वास्ते ना नस्लां चाहीदियां कोई बड़े मामले खराब हुए बड़ी बस गलतियां कोताहियां बंदियां को हो जांदियां जी मैं तुहाडे तों भी माफी मंगदा जी मैं तुसी बस उदो बड़े बुरे हालात मुहावरे मुहावरा ਜਿਹੜਾ ਅੱਜ ਸੱਪ ਕੱਢਣਾ ਨਾ ਭਾਜੀ ਨੇ ਜੀ ਕਿ ਕਿਤਾ ਯਾਦ ਕੀਤਾ ਲੱਗਦਾ ਵੀ ਕਦੋਂ ਹੋਣਗੇ ਕਮੇਟੀ ਪਾਈ ਸੀ ਛੋਟੀ ਜੀ ਇੱਕ ਆਸ਼ਾ ਮੈਂ ਉਹਨਾਂ ਨੂੰ ਕਿਹਾ ਜੀ ਤੀਸਰੀ ਕਮੇਟੀ ਦੇ ਦਿਓ ਆਸ਼ਾ ਉਹਨਾਂ ਨੇ ਕਮੇਟੀ ਦੇ ਦਿੱਤੀ ਹੈ ਤੇ ਤੇਰੀ ਕਮੇਟੀ ਹਾਂ ਜੀ ਉਹ ਨਿਕਲੇ ਆਈ ਹੈ ਕਮੇਟੀ ਜੀ ਆਪਣੀ ਸ਼ੁਕਰ ਤੇ ਜਿੱਥੇ ਅਸੀਂ ਕਿਰਾਏ ਤੇ ਰਹਿੰਦੇ ਆ ਨਾ ਜੀ ਹਾਂ ਉਹਦੇ ਸਾਹਮਣੇ ਇੱਕ ਪਲਾਟ ਹੈ ਆਸ਼ਾ ਤੇ ਉਹ ਲੈ ਲਿਆ ਆਪਾਂ ਉਹ ਮਾਈ ਕਮੇਟੀ ਵਾਲੇ ਦਾ ਮਿੰਤਰਲਾ ਕੀਤਾ माहौल बंदे बंदे पाप के चार प्लाट जरा आप खरीद लिया जी एक मरला प्लाट लिया
ਚੜਦਾ ਹੀ ਹੈ ਚਾਚਾ ਬਸ਼ੀਰਾ ਵੀ ਰੱਬ ਨੇ ਵੀ ਖਾਸੀ ਮਿਹਰ ਕੀਤੀ ਹੈ। ਸਾਡੇ ਤਾਂ ਯਾਰ ਇਧਰ ਤਿੰਨ ਤਿੰਨ ਲੱਖ ਚਾਰ ਚਾਰ ਲੱਖ ਨੂੰ ਮਰਲਾ। ਬਸ ਇਹ ਆ ਕਿ ਅਸੀਂ 6 ਭਰਾ ਹਾਂ ਜੀ। ਉੱਥੇ ਅੱਛਾ ਉਹ ਇਹਨਾਂ ਨੇ ਉਹੀ ਮਿਕਸ ਕਰਤਾ। ਪਹਿਲਾਂ ਵੀ ਇੱਕ ਵੀਡੀਓ ਆਈ ਸੀ ਨਾ, ਇੱਕ ਮਰਲਾ ਮਕਾਨ, ਇੱਕ ਮਰਲਾ ਮਕਾਨ 6, ਉਹ ਵੀ ਆਪਾਂ ਦੇਖੀ ਸੀ। ਹਾਂਜੀ ਹਾਂਜੀ, ਇਹਨਾਂ ਨੇ ਮਤਲਬ ਉਹੀ ਵਾਲਾ ਕਨਸੈਪਟ ਇੱਥੇ ਯੂਜ਼ ਕਰ ਲਿਆ, ਮਿਸਤਰੀ ਵਾਲੀ। ਵਾਰੀ ਵਾਰੀ ਸਿਰ ਰਹਿਣਾ ਕਹਿੰਦੇ। ਕਹਿੰਦੇ ਸੀ ਪਾਲਾ ਤਿੰਨ ਵਿਆਹ ਪਾਲ ਆਪ ਕੀਤਾ ਸੀ ਨਾ, ਤੇ ਉਹਦੇ ਚ ਦੋ ਮੁੰਡੇ ਆ, ਦੋਵੇਂ ਵਿਆਹੇ ਹੋਏ। ਉਹਨਾਂ ਦੇ ਵੀ ਚਾਹੀਦੇ। ਹਾਂਜੀ ਹਾਂ, ਤੇ ਤਾਇਆ ਜੀ ਦਾ ਕਮਰਾ ਵੱਖਰਾ ਪਾ ਦਿੱਤਾ, 12 ਤੇ ਤਾਇਆ 13 ਕਮਰੇ ਹੋਏ। ਯਾਰ
समान एक जगह ही आ जाएगा बहुत वड्डा सारा एक स्टोर बना दी है इट किन्नी लगनी तंदूर दी रोटियां गर्मियां तंदूर भी एक ला देना जी खुली सारी जगह तीसरे नंबर वाला अगला बंदा ज्यादा फनी है शुरू कर दियो रोशनदान बाबा सारे रख दे हवा आंदी रहे इधर हम सुन जवाब मेरिया गल्ला तो लग गया गाइस मकान खुला बना दे छे भरा
ਸਾਰਾ ਘਰ ਆਪਾਂ ਕਰਾਉਣਾ ਸੀਲਿੰਗ ਇਸ ਵਾਸਤੇ ਛੱਪਾ ਪਲਸਤਰ ਨਾ ਕਰੀਏ ਅੱਲਾ ਦਾ ਸ਼ੁਕਰ ਇੱਕ ਨਾ ਜੀ ਬੁਨਿਆਦ ਸੈਂਟਰ ਚ ਰੱਖ ਲਈਓ ਜੇ ਕੱਲ ਨੂੰ ਜੇ ਕੋਈ ਲੜਾਈ ਪੜਾਈ ਹੋ ਗਈ ਚਲੋ ਵਿੱਚ ਕੰਧ ਕਰਕੇ ਅੱਧੋ ਅੱਧ ਕਰ ਲਾਂਗੇ ਹਾਜ਼ਰ ਜਵਾਬੀ ਯਾਰ ਕਿਆ ਬਾਤ ਹੈ ਇਹਦਾ ਸੋਹਣਾ ਪਲਾਟ ਆ ਬੰਦੇ ਕਹਿੰਦੇ ਕਿੱਡਾ ਸੋਹਣਾ ਡੱਬੀ ਵਰਗਾ ਪਲਾਟ ਆ ਸਵੇਰੇ ਆ ਕੇ ਜੀ ਪਮੈਸ਼ ਕਰ ਲੋ ਤੇ ਫੀਤਾ ਵੱਡਾ ਕੋਈ ਲੈ ਕੇ ਹੀ ਪਮੈਸ਼ ਕਰੀ ਨਾ ਜੀ ਕਮਰਿਆਂ ਦੀ ਬੁਨਿਆਦ ਰੱਖਣੀ ਆਪਾਂ ਬਸ ਇਹ ਆ ਕੇ ਸਵੇਰੇ ਮਠਿਆਈ ਵੰਡ ਕੇ ਜੀ ਛੱਡਾ ਮਾਰਦੇ ਮਹੱਲਿਆਂ ਲੋਕ ਭਰਾ ਲੋ ਇੰਨਾ
सवेरे हुण आ जी जी किन्ने क महीने लगने जी भला इत्थे अगस्त जी सवेरे मुलाकात होगी प्लाट गाइस सीरियसली ये वीडियो है ना वो मेरे गला तो गला दिया यार मेला था इन्हें जी लास्ट वीडियो से ना उस वीडियो से मैं क्या इन्होंने क्या सी अपनी ऑडियंस नू मैं क्या जो जो अभी 3 साल हो गए रिएक्शन बनाने शुरू किए तो ये इदा की वीडियो है जीते अभी मैं इन्ना हसया तो अज मैं लगता मैं फिर यही गल कह लगा कि यही अगे इदा की वीडियो जीते अभी इन्ना ज्यादा हसे हैं अब सीरीयसली मैं तक वेखे नहीं होना हसते नहीं मैं देखा एडिटर का अखा चो पानी निकलने वाला साफ हो गया अभी हस हस के बुरा हाल वाकई यार क्या इन्हों की स्क्रिप्ट है क्या हाजिर जवाबी अगले बंदे की है ना भाजी ने कमेंट करके दसिया से आप कि मतलब कि कौन होंगे दूजी साइड मैं नाम भुल गया उन्होंने शख्स का पर तुहानू कईयां नू पता ही है बट कईयां नू नहीं भी पता होंगे कि यह स्क्रिप्टड प्रैंक होंगे है सो बिना मतलब कोई टेंशन लेने की गल नहीं है मतलब हसाते बहुत ज़्यादा सीरीयसली आ 20 मिनट की वीडियो से हासा सके वखियां दूरियां हो गई इन्ना मज़ा आया इन्ना इंजॉय किया वीडियो में सीरीयसली गाइस मस्त सी पूरी इन्ना मज़ा आ गया ਇਹਦਾ ਕੀ ਰਿਐਕਸ਼ਨ ਕਰਨਾ ਯਾਰ ਮਤਲਬ ਜਿਹੜੀ ਚੀਜ਼ ਜਮਾਂ ਟੌਪ ਲੈਵਲ ਦੀ ਹੋਵੇ ਹੈ ਨਾ ਜਿਹਨੂੰ ਸੁਣ ਕੇ ਸਾਰੀ ਆਡੀਅੰਸ ਇੱਦਾਂ ਹੱਸੇ ਕਿ ਉਹਨੂੰ ਚੇਤਾ ਹੀ ਭੁੱਲ ਜਾਏ ਕਿ ਅਸੀਂ ਰਿਐਕਸ਼ਨ ਬਣਾ ਰਹੇ ਹਾਂ ਤਾਂ ਅਸੀਂ ਇੰਨਾ ਇੰਜੋਏ ਕੀਤਾ ਤੁਸੀਂ ਸਾਰਿਆਂ ਨੇ ਕਿੰਨਾ ਕੀਤਾ ਹੋਣਾ ਹੈ ਨਾ ਸੋ ਬਹੁਤ ਮਜ਼ਾ ਆਇਆ ਸੋ ਗਾਈਜ਼ ਪਲੀਜ਼ ਹੁਣ ਜਾ ਕੇ ਇਹਨਾਂ ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਬਿਕੋਜ਼ ਦੇ ਆਰ ਡੂਇੰਗ ਅ ਵੰਡਰਫੁਲ ਜੋਬ ਸੋ ਪਲੀਜ਼ ਡੂ ਸਬਸਕ੍ਰਾਈਬ ਨਾਓ ਐਂਡ ਆਪਣਾ ਰਿਐਕਸ਼ਨ ਕਿੱਦਾਂ ਲੱਗਾ ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਪੰਜਾਬੀ ਰੀਲ ਟੀ ਵੀ ਆਪਣਾ ਇੰਸਟਾਗ੍ਰਾਮ ਦਾ ਅਕਾਊਂਟ ਹੈ ਉਹ ਵੀ ਜਾ ਕੇ ਫੋਲੋ ਕਰ ਲਿਓ ਅਤੇ ਬਾਕੀ ਭਾਜੀ ਕਰਕੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਠੋਕ ਦਿਓ ਅਤੇ ਅਮੇਜ਼ਿੰਗ ਸੀ ਸਾਡੇ ਵੱਲੋਂ ਫੁੱਲ ਬਟਾ ਫੁੱਲ ਨੰਬਰ ਹੈ ਨਾ ਜੀ ਪੂਰੀ ਕੈਂਟ ਗਲਾ ਵੀ ਬਹਿ ਗਿਆ ਹੱਸ ਹੱਸ ਕੇ ਨਾ ਮੈਂ ਇੰਨਾ ਕਦੀ ਵੀ ਨਹੀਂ ਹੱਸਦੀ ਵੀਡੀਓ ਤੁਸੀਂ ਵੀ ਨੋਟ ਕੀਤਾ ਹੋਣਾ ਹਾਂ ਮੈਨੂੰ ਮੈਂ ਕਿ ਪਿਛਲੀ ਵਾਰ ਤਾਂ ਮੈਨੂੰ ਇਦਾਂ ਲੱਗਾ ਕਿ ਮਤਲਬ ਇਹਨਾਂ ਨੂੰ ਵੀ ਪਲੈਨਿੰਗ ਕੀਤੀ ਹੁੰਦੀ ਹੈ ਜੀ ਸਕ੍ਰਿਪਟ ਹੁੰਦਾ ਹਾਂ ਜੀ ਅਤੇ ਹੁਣ ਮੈਨੂੰ ਐਂ ਲੱਗਦਾ ਪਹਿਲਾਂ ਮੈਂ ਡਰ ਗਈ ਸੀ ਮੈਂ ਕਿਹਾ ਕੋਈ ਇਹਨਾਂ ਬਜ਼ੁਰਗ ਬੰਦਾ 60 ਸਾਲ ਦਾ ਚੱਲ ਨਹੀਂ ਅੱਜ ਗੱਲਾਂ ਕਰਨੀਆਂ ਚਾਹੀਦੀਆਂ ਪਰ ਹੁਣ ਲੱਗਾ ਵੀ ਹਾਂ ਚੱਲ ਠੀਕ ਹੈ ਪਲੈਨਿੰਗ ਹੁੰਦੀ ਹੈ ਇਹਨਾਂ ਦੀ ਹੈ ਨਾ ਚਲੋ ਠੀਕ ਹੈ ਵਧੀਆ ਵੀ ਇੱਦਾਂ ਹਸਾ ਰਹੇ ਲੋਕਾਂ ਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਵੀਡੀਓ ਅਮੇਜ਼ਿੰਗ ਯਾਰ ਸੀਰੀਅਸਲੀ ਗਾਈਜ਼ ਹੁਣ ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਜਾ ਕੇ ਸਾਡੇ ਪੰਜਾਬੀ ਰੀਅਲ ਟੀ ਵੀ ਇੰਸਟਾਗ੍ਰਾਮ ਨੂੰ ਫੋਲੋ ਕਰੋ ਠੀਕ ਹੈ ਅਤੇ ਉੱਥੇ ਤੁਸੀਂ ਰਿਕੁਐਸਟ ਕਰ ਸਕਦੇ ਹੋ ਕਿਸੇ ਵੀਡੀਓ ਦੇ ਲਈ ਅਤੇ ਜੇਕਰ ਭਾਜੀ ਦਾ ਕਮੈਂਟ ਆ ਗਿਆ ਨਾ ਦੁਬਾਰਾ ਇਸ ਵੀਡੀਓ 'ਤੇ ਤਾਂ ਮਜ਼ਾ ਹੀ ਆ ਜਾਊਗਾ ਸੋ ਭਾਜੀ ਪਲੀਜ਼ ਡੋ ਕਮੈਂਟ ਤੁਸੀਂ ਵੀ ਸੋ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ 'ਚ ਤਦ ਤੱਕ ਹੀ ਸਾਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ ਅਤੇ ਚੱਕੀ ਰੱਖੋ ਇੱਦਾਂ ਹੀ
ਕੰਮ